ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਰੈਡੀਮੇਡ ਬਾਰਡਰ ਤੇ ਦੋ ਉਲਟੇ ਦੋ ਸਿੱਧਿਆਂ ਦਾ ਬਾਰਡਰ ਆ। ਇਹ ਦੇਖੋ, ਇਹ ਬਣ ਕੇ ਬਿਲਕੁਲ ਰੈਡੀਮੇਡ ਬਾਰਡਰ ਦੀ ਤਰ੍ਹਾਂ ਤਿਆਰ ਹੋਊਗਾ। ਤੇ ਇਸ ਬਾਰਡਰ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਚਲੋ ਜੀ ਸਟਾਰਟ ਕਰਦੇ ਹਾਂ। ਆਪਾਂ ਡਿਜ਼ਾਈਨ ਬਣਾਉਣਾ। ਮੈਂ ਸਿਲਾਈ ਉੱਪਰ 24 ਕੁੰਡੇ ਪਾ ਰੱਖੇ ਨੇ। देखो, जो भी अपने बार्डर बनाना है तो सिंगल धागे नाल कुंडे पाने ने। इस तरह कुंडे पाने नाल अपने कोले ये वाली सीधी साइड है तो ये वाली उल्टी साइड आ गई। अपने कोले उल्टी साइड तो आप पहली सिलाई स्टार्ट करांगे। दो कुंडे उल्टे, धागा दूसरी साइड, दो कुंडे सीधे, धागा अपनी साइड, दो कुंडे उल्टे, धागा दूसरी साइड, दो कुंडे सीधे, धागा अपनी साइड, दो कुंडे उल्टे, धागा दूसरी साइड, दो कुंडे सीधे, धागा अपनी साइड, दो कुंडे उल्टे, धागा दूसरी साइड, दो कुंडे सीधे, धागा अपनी साइड, दो कुंडे उल्टे, धागा दूसरी साइड, दो कुंडे सीधे, धागा अपनी साइड, दो कुंडे उल्टे, धागा दूसरी साइड, दो कुंडे सीधे। पहला कुंडा ਆਪਾਂ उल्टा बनांगे, ਜਿਹੜਾ दूसरा कुंडा ਇਹਨੂੰ भी ਆਪਾਂ उल्टा बुनांगे। ਜਿਹੜਾ कुंडा ਆਪਾਂ ਨੂੰ ਇਸ ਤਰ੍ਹਾਂ ਸਿੱਧਾ ਦਿਖਾਈ ਦੇ ਰਿਹਾ ਇਹਨੂੰ ਆਪਾਂ ਨੀਚੋਂ ਦੀ ਇਸ ਤਰ੍ਹਾਂ ਸਿਲਾਈ ਲਿਜਾ ਕੇ ਇਸ ਤਰ੍ਹਾਂ ਇਹਦੇ ਵਿੱਚ ਪਾ ਕੇ ਕੁੰਡਾ ਇੱਧਰੋਂ ਕੱਢ ਕੇ ਇਸ ਤਰ੍ਹਾਂ ਲਿਆ ਕੇ ਆਪਾਂ ਸਿਲਾਈ ਵਿੱਚ ਪਾ ਲਵਾਂਗੇ। ਤੇ ਧਾਗਾ ਦੂਸਰੀ ਸਾਈਡ ਕਰਾਂਗੇ। ਇਸ ਕੁੰਡੇ ਨੂੰ ਆਪਾਂ ਸਿੱਧਾ ਬੁਣ ਲਵਾਂਗੇ। ਫਿਰ ਇਹ ਦੂਸਰੇ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਲਿਜਾਵਾਂਗੇ ਤੇ ਇਸ ਤਰ੍ਹਾਂ ਸਿਲਾਈ ਲਿਆ ਕੇ ਇਸ ਤਰ੍ਹਾਂ ਘੁਮਾ ਕੇ ਇਸ ਤਰ੍ਹਾਂ ਸਿਲਾਈ 'ਚ ਪਾ ਕੇ ਇਸ ਕੁੰਡੇ ਨੂੰ ਆਪਾਂ ਸਿੱਧਾ ਬੁਣ ਲਵਾਂਗੇ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਉਲਟੇ ਬੁਣਾਂਗੇ। ਧਾਗਾ ਦੂਸਰੀ ਸਾਈਡ ਸਿਲਾਈ ਨੂੰ ਐ ਨੀਚੋਂ ਦੀ ਘੁਮਾਵਾਂਗੇ ਇਸ ਤਰ੍ਹਾਂ ਲਿਜਾ ਕੇ ਇਸ ਤਰ੍ਹਾਂ ਕੁੰਡੇ ਨੂੰ ਘੁਮਾ ਕੇ ਸਿਲਾਈ 'ਚ ਪਾ ਲਾਂਗੇ ਤੇ ਆਪਾਂ ਇਹ ਕੁੰਡਾ ਸਿੱਧਾ ਬੁਣ ਲਵਾਂਗੇ। ਤੇ ਫਿਰ ਇਸ ਤਰ੍ਹਾਂ ਸਿਲਾਈ ਲਿਜਾਵਾਂਗੇ ਤੇ ਇਸ ਕੁੰਡੇ ਨੂੰ ਇਸ ਤਰ੍ਹਾਂ ਉਤਾਰਾਂਗੇ ਤੇ ਐ ਘੁਮਾ ਕੇ ਲਿਆ ਕੇ ਇਸ ਕੁੰਡੇ ਨੂੰ ਵੀ ਆਪਾਂ ਸਿੱਧਾ ਬੁਣ ਲਵਾਂਗੇ। ਅਗਲੇ ਦੋ ਕੁੰਡੇ ਉਲਟੇ ਨੇ ਆਪਣੇ ਕੋਲ, ਇਹਨਾਂ ਨੂੰ ਦੋਹਾਂ ਨੂੰ ਉਲਟਾ ਬੁਣ ਲਵਾਂਗੇ। ਧਾਗਾ ਦੂਸਰੀ ਸਾਈਡ ਕਰਾਂਗੇ, ਸਿਲਾਈ ਨੀਚੋਂ ਦੀ ਲਿਜਾਵਾਂਗੇ ਤੇ ਇਸ ਤਰ੍ਹਾਂ ਕੁੰਡਾ ਉਤਾਰ ਕੇ ਘੁਮਾ ਕੇ ਇੱਧਰ ਸਿਲਾਈ 'ਚ ਪਾ ਲਵਾਂਗੇ। ਕੁੰਡੇ ਨੂੰ ਸਿੱਧਾ ਬੁਣ ਲਾਂਗੇ। ਫਿਰ ਸਿਲਾਈ ਨੀਚੋਂ ਦੀ ਲੈ ਕੇ ਜਾਵਾਂਗੇ ਤੇ ਇਸ ਕੁੰਡੇ ਨੂੰ ਉਤਾਰ ਕੇ ਇਸ ਤਰ੍ਹਾਂ ਘੁਮਾ ਕੇ ਸਿੱਧਾ ਬੁਣ ਲਵਾਂਗੇ ਇਸ ਕੁੰਡੇ ਨੂੰ। ਧਾਗਾ ਆਪਣੀ ਸਾਈਡ, ਦੋ ਕੁੰਡੇ ਉਲਟੇ ਬੁਣਾਂਗੇ। ਧਾਗਾ ਦੂਸਰੀ ਸਾਈਡ ਇਸ ਤਰ੍ਹਾਂ ਨੀਚੋਂ ਦੀ ਸਿਲਾਈ ਲਿਜਾ ਕੇ ਇਸ ਤਰ੍ਹਾਂ ਕੁੰਡੇ ਨੂੰ ਘੁਮਾ ਕੇ ਲਿਆ ਕੇ ਸਿਲਾਈ 'ਚ ਪਾਵਾਂਗੇ ਤੇ ਇਸ ਕੁੰਡੇ ਨੂੰ ਸਿੱਧਾ ਬੁਣਾਂਗੇ। ਫਿਰ ਸਿਲਾਈ ਨੀਚੋਂ ਦੀ ਲਿਜਾ ਕੇ ਇਸ ਤਰ੍ਹਾਂ ਕੁੰਡਾ ਉਤਾਰ ਕੇ ਘੁਮਾ ਕੇ ਇੱਧਰ ਲਿਆਵਾਂਗੇ ਤੇ ਇਸ ਕੁੰਡੇ ਨੂੰ ਵੀ ਸਿੱਧਾ ਬੁਣਾਂਗੇ। ਧਾਗਾ ਆਪਣੀ ਸਾਈਡ, ਅਗਲੇ ਦੋ ਕੁੰਡੇ ਆਪਾਂ ਉਲਟੇ ਬੁਣਾਂਗੇ। ਧਾਗਾ ਦੂਸਰੀ ਸਾਈਡ ਇਸ ਤਰ੍ਹਾਂ ਸਿਲਾਈ ਲਿਜਾ ਕੇ ਕੁੰਡੇ ਨੂੰ ਘੁਮਾ ਕੇ ਲਿਆਵਾਂਗੇ ਇਸ ਤਰ੍ਹਾਂ ਨੂੰ ਸਿੱਧਾ ਬੁਣਾਂਗੇ। ਫਿਰ ਸਿਲਾਈ ਨੂੰ ਨੀਚੋਂ ਦੀ ਲਿਜਾ ਕੇ ਇਸ ਤਰ੍ਹਾਂ ਘੁਮਾ ਕੇ ਲਿਆਵਾਂਗੇ ਇਸ ਕੁੰਡੇ ਨੂੰ ਵੀ ਸਿੱਧਾ ਬੁਣਾਂਗੇ। ਧਾਗਾ ਆਪਣੀ ਸਾਈਡ, ਦੋ ਕੁੰਡੇ ਉਲਟੇ ਬੁਣਾਂਗੇ। ਧਾਗਾ ਦੂਸਰੀ ਸਾਈਡ ਇਸ ਤਰ੍ਹਾਂ ਇਸ ਕੁੰਡੇ ਨੂੰ ਘੁਮਾ ਕੇ ਇਸ ਤਰ੍ਹਾਂ ਲਿਆਵਾਂਗੇ ਤੇ ਇਸ ਕੁੰਡੇ ਨੂੰ ਸਿੱਧਾ ਬੁਣਾਂਗੇ ਤੇ ਲਾਸਟ ਦੇ ਕੁੰਡੇ ਨੂੰ ਆਪਾਂ ਘੁਮਾਵਾਂਗੇ ਨਹੀਂ, ਸਿੱਧੇ ਬੁਣ ਲਾਂਗੇ ਕਿਉਂਕਿ ਸਿਲਾਈ ਵਿੱਚ ਹੀ ਆ ਜਾਣਾ। ਤੀਸਰੀ ਸਿਲਾਈ, ਜਿਹੜੇ ਕੁੰਡੇ ਆਪਣੇ ਕੋਲ ਉਲਟੇ ਨੇ ਉਹਨਾਂ ਨੂੰ ਉਲਟੇ ਬੁਣ ਲਓ, ਜਿਹੜੇ ਸਿੱਧੇ ਦਿਖਾਈ ਦਿੰਦੇ ਨੇ ਉਹਨਾਂ ਨੂੰ ਸਿੱਧੇ ਬੁਣ ਲਓ। ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ,
2 ਕੁੰਡੇ ਉਲਟੇ, 2 ਕੁੰਡੇ ਸਿੱਧੇ, 2 ਕੁੰਡੇ ਉਲਟੇ, 2 ਕੁੰਡੇ ਸਿੱਧੇ, 2 ਕੁੰਡੇ ਉਲਟੇ, 2 ਕੁੰਡੇ ਆਪਣੇ ਕੋਲੇ ਲਾਸਟ ਦੇ ਫੇਰ ਸਿੱਧੇ ਨੇ। ਆ ਦੇਖੋ ਜੀ, ਆਪਣੇ ਕੋਲ ਬਿਲਕੁਲ ਰੈਡੀਮੇਡ ਬਾਰਡਰ ਦੀ ਤਰ੍ਹਾਂ ਬਾਰਡਰ ਬਣ ਗਿਆ। ਤੇ ਹੁਣ ਇਹ ਆਪਣੀ ਮਰਜ਼ੀ ਆ ਵੀ ਆਪਾਂ ਨੇ 2 ਸਿਲਾਈਆਂ ਦਾ ਬਣਾਉਣਾ, 4 ਦਾ ਬਣਾਉਣਾ ਜਾਂ 8 ਦਾ ਬਣਾਉਣਾ। ਮੈਂ ਤੁਹਾਨੂੰ 2 ਸਿਲਾਈਆਂ ਪਾ ਕੇ ਹੋਰ ਦਿਖਾਉਣੀ ਆ। ਸਿੱਧੇ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ, ਉਲਟੇ ਕੁੰਡਿਆਂ ਨੂੰ ਉਲਟੇ। देखो जी, अपने को 5 सिलाइयां का बार्डर बन गया है। 5 सिलाइयां पाइयां ने इहदे उपर अपने। तो इस तो बाद तुसीं अपना डिज़ाइन पा सकते हो। मैं तुहानूं 2 उल्टियां 2 सीधियां सिलाइयां पा के दिखाउणी है। बार्डर की लुक किस तरह की आवेगी। लो जी, अपना बार्डर बन के तैयार आ। देखो जी, ये इस तरह दिखाई देता। इस बार्डर की कोई पुट सिद्ध नहीं हैगी। वीडियो लाइक शेयर और चैनल सब्सक्राइब जरूर करियो जी। थैंक यू।